सारिਆਂ ਨੂੰ सत श्री अकाल जी। ਅੱਜ मैं ਤੁਹਾਨੂੰ ਆ ਕਰੋਸ਼ੀਏ ਦਾ ਡਿਜ਼ਾਈਨ ਬਣਾਉਣਾ ਦੱਸਣ ਲੱਗੀ ਆ। ਇਹ ਵੀ ਮੇਰੇ ਆਪਣੇ ਵੀਵਰਸ ਉਹਨਾਂ ਨੇ ਮੈਨੂੰ ਪਿਕ ਭੇਜੀ ਤੇ ਡਿਜ਼ਾਈਨ ਮੈਂ ਬਣਾ ਕੇ ਤਿਆਰ ਕੀਤਾ। ਇਹ ਬਹੁਤ ਹੀ ਆਸਾਨ ਤਰੀਕੇ ਨਾਲ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਵਾ। ਇਸ ਤਰੀਕੇ ਆਪਾਂ ਡਿਜ਼ਾਈਨ ਪਾ ਕੇ ਆਪਣੀ ਜੈਕਟ, ਕੋਟੀ, ਗੁੜੀਆ ਦਾ ਟੌਪ, ਗੁੜੀਆ ਦੀ ਫਰੋਕ ਜਿਹੜੀ ਬਣਾ ਸਕਦੇ ਹਾਂ, ਸ਼ਰਗ ਬਣਾ ਸਕਦੇ ਹਾਂ ਗੁੜੀਆ ਦਾ। ਤੇ ਇਹ ਬਣਾਉਣ 'ਚ ਵੀ ਬੜਿਆ ਹੀ ਛੇਤੀ ਛੇਤੀ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਵਾ। ਹੁਣ मैं ਤੁਹਾਨੂੰ ਬਣਾਉਣਾ ਦੱਸਦੀ ਹਾਂ ਆਪਾਂ ਇਹਨੂੰ ਕਿਵੇਂ ਬਣਾਵਾਂਗੇ। ਇੰਨਾ ਡਿਜ਼ਾਈਨ ਤੁਹਾਨੂੰ मैं ਬਣਾਉਣਾ ਦੱਸੂਗੀ 2 ਫਲਾਵਰ ਦਾ। ਇਹਦੇ ਵਾਸਤੇ ਜਿਹੜੀਆਂ मैं 36 ਚੇਨਾਂ ਕਰੂੰਗੀ। ਆ मैं ਉੱਨ ਲਈ ਹੋਈ ਆ। ਆ मैं ਬਰੀਕ ਵਾਲਾ ਕਰੋਸ਼ੀਆ ਲਿਆ ਹੈ 4 ਨੰਬਰ ਦਾ। इस तरीके 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30 31 32 33 34 35 36। मैं 36 चेना बना लिया। हुण 3 चेना मैं वध करूँगी। 1 2 3 3 चेना जिहड़ियां वध हो गईयां। ये 3 चेना छड्ड के आपां चौथे जो एक चेन बनावांगे इस तरीके। हुण अगे 2 1 2 चेना आपां खाली बनावांगे ते नीचे इत्थों 2 छड्ड के 1 2 छड्ड के 1 च डबल क्रोशिया करांगे। फिर 2 चेना खाली बनाईयां, नीचे 2 छड्ड के तीजे दे विच आपां डबल क्रोशिया करांगे। इस तरीके जी मैं पूरी लाइन जी कंप्लीट करूँगी। 2 चेना खाली बना के सिंगल इत्थे आपां 2 चेना छड्ड के तीजे दे विचों डबल क्रोशिया करांगे। पूरी लाइन में इस तरीके इत्थों तक कंप्लीट करती हाँ, फिर तुहानूं दिखाउणी है। देखो इस तरीके मैं पूरी लाइन जी कंप्लीट कर ली है। हुण इत्थों आपां 5 चेना बनावांगे। 1 2 3 4 5 5 चेना बना के एनूं आपां चल जाएंगे वापस वल लैके इत्थों आपां एक डबल क्रोशिया कीता। ये देखो ये अपने 2 डबल क्रोशिया हो गए। 1 2 फिर 2 चेना लवांगे, फिर इत्थे आपां डबल क्रोशिया करांगे। हुण एक चेन लैके हुण आपां आह वाला जिहड़ा वा फ्लावर बनावांगे इस तरीके। इंज आपां थोड़ा जिहा धागा लंबा करके इहदे विचों 4 वारां कड्डांगे आपां। एक 2 3 4 अपनी एक पत्ती बन गई। फिर वल लैके इहदे विचों 4 वारां कड्डांगे आपां। 1 2 3 4 फिर वल लैके आपां अगले जो कड्डांगे 4 वारां। 1 2 3 4 हुण इन्हां सारिਆਂ ਨੂੰ ਆਪਾਂ ਇਕੱਠਿਆਂ ਨੂੰ ਇੱਕੇ ਵਾਰੀ ਇਸ ਤਰੀਕੇ बना लांगे। ये अपनियां 3 पत्तियां बन गई। ये आपां 4 बनाउणियां वा। हुण फिर इनू थोड़ा जिहा लंबा खिंच के धागे नूं इत्थों आपां 4 वाला कड्डांगे। 1 2
3 4 ਇਹਨੂੰ ਆਪਾਂ ਇੱਕੇ ਵਾਰੀ ਇਸ ਤਰੀਕੇ ਉਣ ਲਾਂਗੇ। ਇੱਕ ਚੇਨ ਕਰਕੇ ਇਹਨੂੰ ਆਪਾਂ ਹੁਣ ਇਹਦੇ ਨਾਲ ਇੱਥੇ ਨਾਲ ਇਹਦੇ ਜੋੜ ਦਾਂਗੇ। ਇਹ ਆਪਣਾ 6 ਪੱਤੀਆਂ ਦਾ ਫਲਾਵਰ ਬਣਨਾ ਵਾ। 2 ਪੱਤੀਆਂ ਆਪਾਂ ਆਉਂਦੀ ਸਿਲਾਈ 'ਚ ਬਣਾਵਾਂਗੇ। ਫਿਰ ਅੱਗੇ 2 ਆਪਾਂ ਚੇਨਾਂ ਖਾਲੀ ਕਰਕੇ ਹੁਣ ਇਹਦੇ ਆ ਵੇਖੋ, ਆ ਵੀ ਆਪਣੀਆਂ 2 ਚੇਨਾਂ ਤੇ ਉਹ ਫਲਾਵਰ ਸ਼ੁਰੂ ਹੋਇਆ ਸੀ। ਹੁਣ ਆ 2 ਚੇਨਾਂ ਬਣਾ ਲਈਆਂ। ਹੁਣ ਆਪਣਾ ਜਿਹੜਾ ਵਾ ਫਲਾਵਰ ਸ਼ੁਰੂ ਹੋਊਗਾ। एक 2 3 4 4 बन गया। फिर ਇਹਦੇ ਵਿੱਚ ਆਪਾਂ 4 ਵਾਰੀ ਕੱਢਾਂਗੇ। 1 2 3 4 फिर अगले जो 4 वारी कड्डांगे। 1 2 3 4 ਹੁਣ ਇਹਨਾਂ ਸਾਰਿਆਂ ਨੂੰ ਆਪਾਂ ਇੱਕੇ ਵਾਰੀ ਬਣਾ ਦਾਂਗੇ। ਹੁਣ ਆ ਇੱਕ ਚੇਨ ਹੋ ਗਈ ਆਪਣੇ को। ये तो फिर इन थोड़ा लंबा खिंच के 4 वार इक्के बारी कटांगे। 1 2 3 4 फिर आप इनू ये ला देंगे। ਹੁਣ फिर 2 चेना खाली करके डबल क्रोशिया ਨਾਲ ਇਹਦੇ ਨਾਲ ਅਟੈਚ ਕਰ ਦਾਂਗੇ ਆਪਾਂ ਇਹਨੂੰ। फिर 2 चेना खाली करांगे। ਹੁਣ ਆਪਾਂ ਇਹਦੇ ਨਾਲ फिर ਅਟੈਚ ਕਰ ਦਾਂਗੇ। ਇਸ ਤੋਂ ਅੱਗੇ ਆਪਣੀਆਂ 5 ਚੇਨਾਂ ਹੋ ਗਈਆਂ। 2 3 4 5 5 ਚੇਨਾਂ ਆ ਕੇ ਆਪਾਂ ਇਹਦੇ ਨਾਲ ਇਹਨੂੰ ਅਟੈਚ ਕਰਾਂਗੇ। ਦੋ ਚੇਨਾਂ ਕੀਤੀਆਂ, ਫਿਰ ਆਪਾਂ ਇਹਨੂੰ ਇਹਦੇ ਨਾਲ ਅਟੈਚ ਕੀਤਾ। फिर एक चेन करांगे। ਹੁਣ ਆਪਾਂ ਇੱਥੋਂ 4 ਵਾਰ ਲਵਾਂਗੇ। 1 2 3 4 इस तरीके फ्लावर बन गया अपना। फिर 2 चेना करके फिर इत्थों आप 4 वार कटांगे। 1 2 3 4 ਹੁਣ ਆਪਾਂ ਇਹਨੂੰ ਇੱਥੇ ਇਹਦੇ ਨਾਲ ਅਟੈਚ ਕਰ ਦਾਂਗੇ। ਆਪਣਾ 6 ਪੱਤੀਆਂ ਦਾ ਜਿਹੜਾ ਫਲਾਵਰ ਬਣ ਗਿਆ। ਫਿਰ 2 ਚੇਨਾਂ ਕੀਤੀਆਂ, ਇਹਦੇ ਨਾਲ ਇਹਨੂੰ ਅਟੈਚ ਕੀਤਾ। ਇੱਕ ਚੇਨ ਕਰਕੇ ਆਪਾਂ ਇੱਥੋਂ 2 ਚੇਨਾਂ ਕਰਕੇ ਆਪਾਂ ਫਿਰ ਇਹਦੇ ਵਿੱਚੋਂ ਲਵਾਂਗੇ 4 ਵਾਰਾਂ। 1 2 3 4 2 ਚੇਨਾਂ ਕੀਤੀਆਂ। ਫਿਰ ਇਹਦੇ ਵਿੱਚੋਂ ਹੀ ਆਪਾਂ 4 ਵਾਰਾਂ ਫੇਰ ਕੱਢਾਂਗੇ। 1 2 3 4
ਫਿਰ ਹੁਣ ਆਪਾਂ ਇਹਦੇ ਨਾਲ ਇੱਥੇ ਅਟੈਚ ਕਰ ਦਾਂਗੇ ਇਹਨੂੰ। 2 ਚੇਨਾਂ ਕੀਤੀਆਂ, ਇੱਥੇ ਅਟੈਚ ਕੀਤਾ, ਡਬਲ ਕਰੋਸ਼ੀਆ ਬਣਾਵਾਂਗੇ। ਫਿਰ 2 ਚੇਨਾਂ ਕਰਕੇ ਲਾਸਟ ਆਪਣਾ, ਫਿਰ ਆਪਾਂ ਇੱਥੇ ਡਬਲ ਕਰੋਸ਼ੀਆ ਬਣਾਵਾਂਗੇ। एक 2 3 4 5। ਹੁਣ ਆਪਣਾ ਜਿਹੜਾ ਵਾ ਫਲਾਵਰ ਇੱਥੇ ਹੋਣਾ ਵਾ। ਆ ਵੇਖੋ ਤੁਹਾਨੂੰ ਦਿਖਾਵਾਂ, ਆ 2 ਫਲਾਵਰ ਮੈਂ ਬਣਾਏ ਆ। ਹੁਣ ਆਪਣਾ ਇਹਦੇ ਇੱਥੇ ਸੈਂਟਰ 'ਚ ਫਲਾਵਰ ਆਉਣਾ, ਇੱਕ ਇਸ ਜਗ੍ਹਾ ਤੇ ਆਊਗਾ, ਇੱਕ ਆਪਣਾ ਇੱਥੇ ਆਊਗਾ। ਆ ਉੱਪਰ ਆਪਣੇ 3 ਫਲਾਵਰ ਆਉਣੇ ਆ। ਹੁਣ ਇਹ ਮੈਂ ਤੁਹਾਨੂੰ ਦੱਸਦੀ ਹਾਂ। ਪੰਜ ਚੇਨਾਂ ਕੀਤੀਆਂ ਆਪਾਂ, ਇੱਥੋਂ ਆਪਾਂ ਇਸ ਤਰੀਕੇ ਡਬਲ ਕਰੋਸ਼ੀਆ ਲਿਆ। ਬੂਆ ਤੋਂ ਦੇ ਕੋਈ ਡਬਲ ਕਰੋਸ਼ੀਆ ਕੀਤਾ ਮੈਂ। ਫਿਰ ਇੱਥੇ 2 ਆਪਾਂ ਕਰਾਂਗੇ। ਹੁਣ ਆਪਾਂ ਇਹ ਸੈਂਟਰ ਦੇ ਵਿੱਚ ਇੱਥੇ ਫਲਾਵਰ ਬਣਾਉਣਾ ਵਾ। ਫਿਰ 2 ਚੇਨਾਂ ਖਾਲੀ ਕਰਕੇ ਇੱਥੇ ਬਣਾਵਾਂਗੇ ਡਬਲ ਕਰੋਸ਼ੀਆ। 2 ਚੇਨਾਂ ਖਾਲੀ ਕਰਕੇ ਆਪਾਂ ਜਿਹੜੇ ਇੱਥੇ ਬਣਾਵਾਂਗੇ। ਹੁਣ ਆ ਜਿਹੜੇ 2 ਵਾਲੀਆਂ ਵਾ, ਇੱਥੇ ਆਪਾਂ ਵਾਲਾ ਫਲਾਵਰ ਬਣਾਵਾਂਗੇ। एक 2 3 4 ਇੱਥੋਂ ਲੈ ਕੇ 4 ਹੀ ਆਪਾਂ ਫਿਰ ਇਹਦੇ ਵਿੱਚੋਂ ਲਵਾਂਗੇ। 1 2 3 4 ਫਿਰ 4 ਆਪਾਂ ਅਗਲੇ ਚੋਂ ਲੈ ਲਾਂਗੇ। एक 2 3 4 ਇਹ ਆਪਣੀਆਂ 3 ਪੱਤੀਆਂ ਜਿਹੜੀਆਂ ਬਣ ਗਈਆਂ। ਚੌਥੀ ਪੱਤੀ ਵੀ ਆਪਾਂ ਇੱਥੋਂ ਹੀ ਬਣਾਵਾਂਗੇ। 1 2 3 4 ਹੁਣ ਇਹਨੂੰ ਆਪਾਂ ਇਹਦੇ ਨਾਲ ਲਾ ਦਾਂਗੇ। ਫਿਰ 2 ਚੇਨਾਂ ਕਰਕੇ ਆਪਾਂ ਇਹਦੇ ਨਾਲ ਇਹਨੂੰ ਪੂਰੀ ਲਾਈਨ ਜਿਹੜੀ ਕੰਪਲੀਟ ਕਰ ਲਾਂਗੇ। दो तीन चार 5 चेना सिंपल आप करके इधर नूं वापस आ जाएंगे। एक 2 ਇਹਦੇ ਵਿੱਚੋਂ ਇੱਕ ਵਾਰੀ ਆਪਾਂ 4 ਬਣਾਵਾਂਗੇ। 2 3 4 2 ਚੇਨਾਂ ਆਪਾਂ ਖਾਲੀ ਕਰਕੇ ਫਿਰ ਇਹਦੇ ਵਿੱਚੋਂ ਆਪਾਂ 4 ਵਾਰਾ ਕੱਢਾਂਗੇ। 1 2 3 4 ਵਾਰਾ ਆਪਾਂ ਜਿਹੜਾ
डबल क्रोशिया कटना है। फिर 2 चेन आप खाली करके इनू आप इत्थे ज्वाइंट कर देंगे। इस तरीके अपना वेखो डिज़ाइन जड़ा बन के तैयार हो गया। यही जड़ियाँ 4 लैना इन्हों आप बार बार दोहराते जाना तो एक शानदार डिज़ाइन तैयार करते जाना। जे मेरा चैनल सबसक्राइब नहीं किया जरूर करियो ताकि इस तरह नवे नवे डिज़ाइन तुहानूं सिखाउंदी रहां।